ਤਸਵੀਰਾਂ ਦੇ ਵਿੱਚ ਇੱਕ ਔਰਤ ਘਰ ਦੇ ਉੱਤੇ ਚੱਪਲ ਮਾਰ ਰਹੀ ਹੁੰਦੀ ਹੈ ਤੇ ਉਸੇ ਘਰ ਦੇ ਦਰ ਤੇ ਇੱਕ ਐਨਜੀਓ ਚਲਾਉਣ ਵਾਲੀ ਮਹਿਲਾ ਖੜੀ ਹੈ। ਜੀ ਹਾਂ, ਉਹ ਐਨਜੀਓ ਚਲਾਉਣ ਵਾਲੀ ਮਹਿਲਾ ਇਸ ਗਲੀ ਦੇ ਵਿੱਚ 30 ਕੁੱਤਿਆਂ ਦਾ ਪਾਲ ਪੋਸ਼ਣ ਕਰਦੀ ਹੈ ਅਤੇ ਇਹਨਾਂ ਕੁੱਤਿਆਂ ਨੂੰ ਰੋਜ਼ਾਨਾ ਉਹ ਫੀਡ ਦਿੰਦੀ ਹੈ। ਉਸ ਦਾ ਕਹਿਣਾ ਹੈ ਕਿ ਉਸ ਨੇ ਇਹਨਾਂ ਕੁੱਤਿਆਂ ਦੀ ਨਸਬੰਦੀ ਵੀ ਕਰਾ ਦਿੱਤੀ ਹੈ ਜਿਸ ਕਰਕੇ ਇਹਨਾਂ ਦੀ ਸੰਖਿਆ ਨਾ ਵਧੇ ਤੇ ਲੋਕਾਂ ਨੂੰ ਤਕਲੀਫ ਨਾ ਹੋਵੇ। ਪਰ ਉਹਨਾਂ ਦੇ ਗਵਾਂਢ ਦੇ ਵਿੱਚ ਰਹਿ ਰਹੀ ਇੱਕ ਔਰਤ ਜਿਸ ਦਾ ਜਵਾਕ ਸਕੂਲੋਂ ਵਾਪਸ ਆ ਰਿਹਾ ਹੁੰਦਾ ਹੈ, ਉਸ ਦੇ ਮਗਰ ਕੁੱਤੇ ਪੈ ਜਾਂਦੇ ਨੇ ਜਿਸ ਕਰਕੇ ਉਹ ਸੜਕ ਤੇ ਡਿੱਗਦਾ ਹੈ ਤੇ ਉਸਦੇ ਸੱਟਾਂ ਲੱਗਦੀਆਂ ਨੇ, ਜਿਸ ਤੋਂ ਬਾਅਦ ਆਪਣੇ ਬੱਚੇ ਦਾ ਇਹ ਹਾਲ ਦੇਖ ਮਾਂ ਅੱਗ ਬਬੂਲਾ ਹੋ ਜਾਂਦੀ ਹੈ। ਜਿਸ ਤੋਂ ਬਾਅਦ ਉਸਦੇ ਵੱਲੋਂ ਇਹ ਹਮਲਾ ਕੀਤਾ ਗਿਆ ਉਸ ਐਨਜੀਓ ਚਲਾਉਣ ਵਾਲੀ ਮਹਿਲਾ ਤੇ ਜੋ ਇਹਨਾਂ ਕੁੱਤਿਆਂ ਨੂੰ ਸੰਭਾਲਦੀ ਹੈ, ਇਹਨਾਂ ਕੁੱਤਿਆਂ ਨੂੰ ਖਾਣਾ ਖਵਾਉਂਦੀ ਹੈ। ਤਾਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਅੰਮ੍ਰਿਤਸਰ ਦੇ ਨਿਊ ਅਸ਼ੋਕ ਵਿਹਾਰ ਦੀਆਂ, ਜਿੱਥੇ ਕੁੱਤਿਆਂ ਨੂੰ ਲੈ ਕੇ ਦੋ ਤਰ੍ਹਾਂ ਆਮੋ ਸਾਹਮਣੇ ਹੋਈਆਂ ਨੇ, ਇੱਕ ਦੂਜੇ 'ਤੇ ਸੰਗੀਨ ਇਲਜ਼ਾਮ ਲਗਾਏ ਨੇ। ਘਟਨਾ CCTV ਦੇ ਵਿੱਚ ਕੈਦ ਹੋ ਗਈ ਹੈ। ਤਾਂ ਦੱਸ ਦਈਏ ਕਿ ਇਹ ਗਰਮਾ ਗਰਮੀ CCTV 'ਚ ਕੈਦ ਹੋਣ ਤੋਂ ਬਾਅਦ ਮਾਮਲਾ ਵੀ ਦਰਜ ਕਰ ਲਿਆ ਗਿਆ ਹੈ। ਤਾਂ ਦੱਸ ਦਈਏ ਕਿ ਅਸ਼ੋਕ ਵਿਹਾਰ ਦੀ ਰਹਿਣ ਵਾਲੀ ਸਮਾਜ ਸੇਵੀ ਸ਼ਾਲਿਨੀ ਅਰੋੜਾ, ਜਿਸ ਨੇ ਦੱਸਿਆ ਕਿ ਉਹ ਡੌਗ ਫੀਡ ਦੇਣ ਵਾਲੀ ਸੰਸਥਾ ਦੀ ਮੈਂਬਰ ਹੈ ਤੇ ਇਹਨੇ ਬੇਜ਼ੁਬਾਨ ਕੁੱਤਿਆਂ ਨੂੰ ਰੋਜ਼ ਪੂਰੀ ਜ਼ਿੰਮੇਵਾਰੀ ਦੇ ਨਾਲ ਫੀਡ ਖਵਾਉਣ ਦੀ ਸੇਵਾ ਕਰਦੀ ਹੈ। ਅਤੇ ਇੱਕ ਗੁਆਂਢ ਵਿੱਚ ਰਹਿੰਦੀ ਗੁਰਵਿੰਦਰ ਕੌਰ, ਉਸਦਾ ਕਹਿਣਾ ਹੈ ਕਿ ਉਸਦੇ ਘਰ ਦਾ ਗੇਟ ਖੜਕਾ ਉਹਨਾਂ ਦੇ ਚੱਪਲ ਨਾਲ ਹਮਲਾ ਕਰ ਗਾਲੀ ਗਲੋਚ ਕੀਤਾ ਗਿਆ। ਗੁਰਵਿੰਦਰ ਕੌਰ ਨੇ ਐਨਜੀਓ ਵਾਲੀ ਮਹਿਲਾ 'ਤੇ ਹਮਲਾ ਕੀਤਾ ਹੈ। ਆਓ ਦੋਨਾਂ ਧਿਰਾਂ ਤੋਂ ਜਾਣਦੇ ਹਾਂ ਕਿ ਕਿਹੜੇ ਇਲਜ਼ਾਮ ਇੱਕ ਦੂਜੇ 'ਤੇ ਲਾ ਰਹੇ ਨੇ, ਉਹ ਵੀ ਕੁੱਤਿਆਂ ਕਰਕੇ ਅਜਿਹੀ ਕੀ ਗੱਲ ਹੋ ਗਈ ਕਿ ਚੱਪਲਾਂ ਚੱਲ ਪਈਆਂ। ਵੀਰ ਜੀ, ਉਹ ਮੈਂ ਚੱਪਲ ਨਾਲ ਹਮਲਾ ਨਹੀਂ ਕੀਤਾ, ਮੈਂ ਆਪਣੇ ਬੱਚੇ ਦੀ ਵੇਟ ਕਰ ਰਹੀ ਸੀ, ਸਕੂਲੋਂ ਨਹੀਂ ਆਉਣਾ ਸੀਗਾ, ਮੈਂ ਬਾਹਰ ਖੜੀ ਸੀਗੀ। ਪਰ ਜਦੋਂ ਮੈਂ ਵੇਖਿਆ ਕਿ ਮੇਰਾ ਬੱਚਾ ਆ ਰਿਹਾ ਅਤੇ ਉਹਦੇ ਮਗਰ ਕੁੱਤੇ 3-4 ਇਹ ਦੌੜ ਰਿਹਾ ਸੀਗਾ ਅਤੇ ਇਹ ਡਿੱਗਦਾ ਆ ਰਿਹਾ ਸੀ, ਕੁੱਤੇ ਇਹਦੇ ਪਿੱਛੇ ਆ ਰਹੇ ਸੀਗੇ, ਅਤੇ ਮੈਂ ਇੱਧਰੋਂ ਜਾ ਕੇ ਜਦੋਂ ਮੈਂ ਆਪਣੀ ਸਾਈਡ ਤੋਂ ਗਈ ਹਾਂ ਅਤੇ ਮੈਂ ਚੱਪਲ ਮਾਰ ਕੇ ਮਤਲਬ ਕੁੱਤਾ ਭਜਾਇਆ ਵਾ। ਇਹ ਮੇਰਾ ਪਤਾ ਨਹੀਂ ਇਹਨਾਂ ਨੇ ਕਿਉਂ ਲਾ ਲਿਆ ਕਿ ਮੈਂ ਚੱਪਲ ਮਾਰੀ ਆ, ਮੈਂ ਆਪਣੇ ਬੱਚੇ ਦਾ ਬਚਾਓ ਕਰ ਰਹੀ ਸੀਗੀ ਕਿ ਕੁੱਤੇ ਪਿੱਛੇ ਹਟ ਜਾਣ ਅਤੇ ਮੇਰਾ ਬੱਚਾ ਜਿਹੜਾ ਵਾ ਉਹ ਬਚ ਸਕੇ। ਪਰ ਫਿਰ ਵੀ ਇਸ ਤਰ੍ਹਾਂ ਕਰਦਾ ਮੇਰੇ ਬੱਚੇ ਨੂੰ ਬਹੁਤ ਜ਼ਿਆਦਾ ਸੱਟਾਂ ਲੱਗ ਗਈਆਂ। ਵਜ੍ਹਾ ਇਹੀ ਆ ਕਿ ਵੀਰ ਜੀ, ਇਹ ਮਤਲਬ ਜਿਹੜੇ ਸਟਰੀਟ ਡੌਗ ਆ ਉਹਨਾਂ ਨੂੰ ਫੀਡ ਕਰਵਾਉਂਦੇ ਆ ਅਤੇ ਫੀਡ ਕਰਵਾਉਂਦੇ ਆ ਕਲੋਨੀ ਦੇ ਅੰਦਰ, ਗੇਟਡ ਕਲੋਨੀ ਆ ਸਾਡੀ, ਅਤੇ ਇਹ ਜਦੋਂ ਇੱਥੇ ਫੀਡ ਕਰਵਾਉਂਦੇ ਆ ਅਤੇ ਕੁੱਤੇ ਜਿਹੜੇ ਆ ਜਦੋਂ ਫੀਡ ਲੈਂਦੇ ਆ ਅਤੇ ਜਦੋਂ ਉਹਨਾਂ ਦੇ ਲਾਗੋਂ ਮੈਂਬਰ ਆਮ ਜਾਂਦੇ ਆ, ਜੇ ਕੋਈ ਕੰਮ ਤੋਂ ਆ ਰਿਹਾ, ਕੋਈ ਸਕੂਲ ਜਾ ਰਿਹਾ, ਕੋਈ ਸਕੂਲ ਵੈਨ ਤੋਂ ਉੱਤਰ ਰਿਹਾ ਹੈ, ਅਤੇ ਕੁੱਤੇ ਮਤਲਬ ਆਪਣੀ ਫੀਡ ਨੂੰ ਲੈ ਕੇ ਇੰਨੇ ਅਗਰੈਸਿਵ ਹੋ ਜਾਂਦੇ ਆ ਕਿ ਉਹ ਹਮਲਾ ਕਰਦੇ ਆ। ਵੀ ਮਤਲਬ ਕੁੱਤਿਆਂ ਦੇ ਮਤਲਬ ਇਹੀ ਆ ਕਿ ਬਾਈਟ ਕਰ ਲਈ ਜਾਂ ਮਤਲਬ ਉਹਨਾਂ ਤੋਂ ਡਰਦੇ ਹੀ ਕਈ ਡੇਗ ਪੈਂਦੇ ਆ ਅਤੇ ਉਹਨਾਂ ਨੂੰ ਸੱਟਾਂ ਪੇਟਾਂ ਲੱਗ ਜਾਂਦੀਆਂ। ਵੀਰ ਜੀ, ਸਾਨੂੰ ਸਾਰੇ, ਅਸੀਂ 26 ਘਰ ਹੈ ਇੱਕ ਕਲੋਨੀ ਦੇ ਅੰਦਰ, ਜਿਹਦੇ ਵਿੱਚ ਸਿਰਫ ਇਸ ਘਰ ਨੂੰ ਛੱਡ ਕੇ ਸਾਨੂੰ 25 ਘਰਾਂ ਨੂੰ ਹੀ ਇਤਰਾਜ਼ ਵੀ ਇਸ ਗੱਲ 'ਤੇ ਕਿ ਇਹ ਜਿਹੜਾ ਵਾ ਇਹ ਕਰਨ ਆਪਣਾ ਕੋਈ ਸਿਸਟਮੈਟਿਕਲੀ ਕੰਮ ਆਪਣਾ ਕਰਨ। ਅਸੀਂ ਇਸ ਗੱਲ ਨਾਲ ਬਿਲਕੁਲ ਸਾਰੇ ਸਹਿਮਤ ਹਾਂ ਕਿ ਇਸ ਭਲੇ ਦਾ ਕੰਮ ਕਰਦੇ ਆ, ਪਰ ਇਹ ਜਿਹੜਾ ਭਲੇ ਦਾ ਕੰਮ ਕਰਦੇ ਇਹਦਾ ਕੋਈ ਸਿਸਟਮ ਹੋਵੇ ਕਿ ਫੀਡ ਕਿਸੇ ਬਾਹਰੀ ਜਗ੍ਹਾ 'ਤੇ ਕਰਵਾਉਣ ਤਾਂ ਕਿ ਜਿਹੜੇ ਬੱਚੇ ਬਜ਼ੁਰਗ ਜਾਂ ਕੁਛ ਵੀ ਕੰਮ ਤੋਂ ਆਉਣ ਜਾਣ ਵਾਲੇ ਬੰਦੇ ਜਿਹੜੇ ਉਹਨਾਂ ਨੂੰ ਪਰੇਸ਼ਾਨੀ ਨਾ ਹੋਵੇ। ਸਾਡੇ ਬੱਚਿਆਂ ਨੂੰ ਮਤਲਬ ਜਿਵੇਂ ਉਹ ਡਿੱਗਾ ਹੈ ਅਤੇ ਉਹਨੂੰ ਬਾਈਟ ਕੀਤੀ ਆ ਇੱਕ, ਪਰ ਉਨੇ ਚਿਰ ਨੂੰ ਅਸੀਂ ਸਾਰੇ ਕਲੋਨੀ ਵਾਲੇ ਭੱਜ ਕੇ ਬੱਚੇ ਨੂੰ ਜਾ ਕੇ ਬਚਾ ਲਿਆ ਵਾ। ਅੱਗੇ ਬਹੁਤ ਵਾਰ ਹੋ ਚੁੱਕਾ ਵਾ, ਆਹ ਅਖੀਰ ਹੋ ਗਈ ਹੁਣ। ਅੱਗੇ ਇੱਕ ਵਾਰੀ ਪਹਿਲਾਂ ਥਾਣੇ 'ਚ ਵੀ ਫੈਸਲਾ ਹੋ ਚੁੱਕਾ ਵਾ, ਉਦੋਂ ਇਹਨੇ ਕਿਹਾ ਸੀਗਾ ਕਿ ਮੈਂ ਜਿਹੜੀ ਕੁੱਤਿਆਂ ਨੂੰ ਫੀਡ ਕਰਵਾਉਂਗੀ ਉਹ ਘਰਾਂ ਤੋਂ ਬਾਹਰ ਕਰਵਾਉਂਗੀ, ਕਿਤੇ ਦੂਰ ਜਗ੍ਹਾ 'ਤੇ ਕਰਵਾਉਂਗੀ। ਇਹਨੇ ਉਸ ਜਿਹੜੀ ਪਾਲਣਾ ਕੀਤੀ, ਇਹਨੇ ਮਹੀਨਾ ਕੁ ਪਾਲਣਾ ਕੀਤੀ ਇਸ ਗੱਲ ਦੀ, ਉਸ ਤੋਂ ਬਾਅਦ ਇਹਨੇ ਨਹੀਂ, ਫਿਰ ਇਹਨੇ ਇੱਥੇ ਫੀਡ ਕਰਵਾਉਣੀ ਸ਼ੁਰੂ ਕਰਤੀ। ਮੰਗ ਵੀਰ ਜੀ ਇਹ ਕਰਦੇ ਹਾਂ ਕਿ ਜਿਹੜਾ ਵਾ ਇਹ ਕੰਮ ਜਿਹੜਾ ਬੱਚੇ ਆ ਜਿਹੜੇ ਕੁੱਤੇ ਅਗਰੈਸਿਵ ਕੁੱਤੇ ਆ, ਜਿਹੜੇ ਕਲੋਨੀ ਅਵਾਰਾ ਕੁੱਤੇ ਆ, ਇੱਧਰ ਉੱਧਰ ਲਿਆ ਕੇ ਜਿਹੜੀ ਇਹ ਫੀਡ ਇੱਥੇ ਕਰਵਾਉਂਦੇ ਆ, ਉਹਨਾਂ ਨੂੰ ਇਹ ਕਿਸੇ ਐਸੀ ਜਗ੍ਹਾ 'ਤੇ ਫੀਡ ਕਰਵਾਇਆ ਕਰਨ ਜਿੱਥੇ ਕਿ ਲੋਕਾਂ ਦੇ ਸੰਪਰਕ 'ਚ ਇਹ ਕੁੱਤੇ ਨਾ ਆਉਣ। 6-7 ਕੁੱਤੇ ਆਉਂਦੇ, ਜਦੋਂ ਇਹ ਆਉਂਦੇ ਆ ਇਹਨਾਂ ਕੋਲ ਪੈਡਾਗਿਰੀ ਹੁੰਦੀ ਆ ਅਤੇ ਪੈਡਾਗਿਰੀ ਦੀ ਸਮੈਲ ਨਾਲ ਹੀ ਹਰ ਵਾਰ ਕੁੱਤੇ ਇਹਨਾਂ ਦੇ ਮਗਰ ਆਉਂਦੇ ਆ। ਸਰ, ਮੈਂ ਡੌਗਸ ਕੋ ਫੀਡ ਕਰਾਤੀ ਹੂੰ, ਮੈਂ NGO ਕੇ ਸਾਥ ਜੁੜੀ ਹੋਈ ਹੂੰ। ਮੈਨੇ ਜਿਤਨੇ ਵੀ ਆਪਣੇ ਏਰੀਆ ਕੇ ਜਿਤਨੇ ਵੀ ਡੌਗਸ ਹੈ ਉਨ ਸਭ ਕੋ ਆਪਰੇਸ਼ਨ ਕਰਾ ਦਿਆ ਕਿ ਨਾ ਬੱਚੇ ਹੋ, ਕਿਉਂਕਿ ਇਹ ਲੋਕ ਕੂੜੇ ਮੇਂ ਪੈਸੇ ਦੇ ਕੇ ਕੂੜੇ ਮੇਂ ਬੱਚੇ ਫੇਂਕਵਾ ਦੇਤੇ ਪੈਦਾ ਹੋਤੇ ਹੀ। ਤੋ ਜਬ ਮੈਂ ਇਸ ਏਰੀਆ ਮੇਂ ਆਈ ਤੋ ਮੈਨੇ ਇਹ ਸਭ ਨੋਟਿਸ ਕੀਆ ਤੋ ਮੈਨੇ ਸਭੀ ਡੌਗਸ ਦਾ ਆਪਣੇ NGO ਸੇ ਆਪਰੇਸ਼ਨ ਕਰਵਾ ਦਿਆ ਕਿ ਨਾ ਬੱਚੇ ਹੋਣਗੇ ਨਾ ਇਹ ਲੋਕ ਫੇਕੇਂਗੇ ਇਸ ਤਰ੍ਹਾਂ। ਉਸਕੇ ਬਾਅਦ ਵੀ ਜੋ ਡੌਗਸ ਵਿਚਾਰੇ ਸਟੇ ਡੌਗਸ ਹੈ ਉਨਕੋ ਤੋ ਫੀਡ ਕਰਾਨਾ ਹਮਾਰੀ ਡਿਊਟੀ ਨਾ, ਭੁੱਖੇ ਤੋ ਨਹੀਂ ਰਹੇਂਗੇ ਨਾ ਵੋ, ਤੋ ਉਨਕੋ ਮੈਂ ਖਾਣਾ ਖਿਲਾਤੀ ਹੂੰ। ਤੋ ਕਿਸੀ ਕੇ ਬੱਚੇ ਮੇਂ ਕੋਈ ਅਟੈਕ ਹੁਆ ਹੋਗਾ ਮੁਝੇ ਤੋ ਪਤਾ ਨਹੀਂ, ਮੈਂ ਤੋ ਅੰਦਰ ਥੀ। ਤੋ ਵੋ ਆਏ ਔਰ ਇੱਕਦਮ ਸੇ ਦਰਵਾਜ਼ਾ ਖਟਕਾਇਆ ਤੋ ਮੈਂ ਬਾਹਰ ਆ ਗਈ। ਬਾਹਰ ਆਈ ਤੋ ਸਿੱਧਾ ਉਹਨਾਂ ਨੇ ਕੁਛ ਨਹੀਂ ਬੋਲਾ, ਕੁਛ ਨਹੀਂ ਕਰਾ, ਚੱਪਲ ਉਠਾਈ ਸਿੱਧਾ ਮੇਰੇ ਮੂੰਹ ਪੇ। ਜੋ ਨੇਬਰ ਹੈ ਹਮਾਰੇ 13 ਨੰਬਰ ਵਾਲੇ, ਉਹਨਾਂ ਨੇ ਸਿੱਧਾ ਚੱਪਲ ਮੂੰਹ ਪੇ ਮੇਰੇ ਮਾਰੀ।
वजह यही कि डॉग्स को तुम खाना खिलाती हो, तुम डॉग्स को ये करती हो, उल्टा सीधे हमारे एनजीओ को बोलना, उल्टी सीधी गालियां देना, जो भी एनजीओ में काम करता है वो ये होता है, वो दो नंबर के पता नहीं क्या क्या वो बोलते हैं, नॉनसेंस बोलते हैं, इतनी गाली गलौज करते हैं जिसका कोई आंसर ही नहीं होता। अब हम तो रेपुटेड फैमिली, हम तो बाहर निकल के इतनी गाली गलौज नहीं कर सकते ना। मैं तो जो भी होती है अपने एनजीओ के साथ जुड़ के ही कर रही हूँ ना। पहली बार लड़ाई हुई, पहले भी हो चुकी है, तब शालिनी मैम ने, अनीत मैम ने उसको सॉल्व आउट किया था, बट अब इनकी हद से ज्यादा चीजें बढ़ती जा रही दिन ब दिन। बच्चों ने डॉग्स ने बाइट की थी? कोई बाइट कुछ नहीं की, उनके पास मेडिकल होगा ना, बच्चा लाए हमारे सामने, मेडिकल लेकर आए हमारे सामने, लाए ना हमारे साथ मैंने मेडिकल, बच्चा लेकर क्यों नहीं बच्चा? अगर आपको लगता है इनके बच्चे को काटो तो ये बच्चा लेके ना आते, जिस तरह ये लेडी रो के नाटक कर रही है। लड़ाई फीड कौन तो ये? फीड कुछ भी नहीं हो, फीड कोई भी, आप हमारे एरिया में आओ, एक साल में जब से मैं इस एरिया में एक बच्चा दिखा दूं जो नया पैदा हुआ हो, तो और हम क्या कर सकते हैं, इतना ही कर सकते हैं ना हम लोग। तो उसके बाद भी अगर ये अटैक हम लोगों पे कर रहे हैं जो डॉग्स के लिए इतना कर रहा है, तो फिर हम लोग कहाँ जाएंगे? हाँ, हमने कंप्लेन दी है कंबोज थाने में, एयरपोर्ट रोड में, तो अब एक्शन होना चाहिए ना। 14 तारीख से मैं आ रही हूँ, मेरा एनजीओ पूरा आ रहा है साथ में, हम 14 तारीख से यहाँ पे आ रहे हैं, पर अभी तक इन्होंने कोई एक्शन नहीं लिया है। हम चाहते हैं कि डॉग्स को, मैं ही क्या, सबको सेवा करनी चाहिए, कम से कम आप नहीं कर रहे हो, जो कर रहा है उनको तो आप गाली गलौज तो नहीं कर सकते ना, वो ना करें। ये प्रूफ है तेरे चप्पल बच्चे? हाँ, पूरा हमारे पास प्रूफ है, हमारे पास पूरी वीडियोस हैं, गालियां दे दे के बोल रहे अब तुम अपनी मेनका गांधी को लेके आना, अब तुम्हारे साथ मेनका गांधी आनी चाहिए, तुम लोग उनके साथ जुड़े ना, अब तुम मेनका गांधी को लेके आना, जिनको कोई डर ही नहीं है, वो मिनिस्टर को बुला रहे हैं ऐसे ऐसे, तो हमें क्या समझेंगे? मामला सर ये है कि मेरी वाइफ ना कुत्तियां सेवा कर रही है पिछले 5 साल तो एनजीओ नाल जुड़ी हुई है, तो अपना डॉग की ऑपरेशन करवाई है, उन्होंने बच्चे ना हो, तो अब 14 तारीख की गल है, मैं पठानकोट गया हुआ सी अपने काम के सिलसिले में, तो कि मदरों कोई जनानी 13 नंबर रहती है, वो आई मेरे घरे कि वाइफ ने बुआ खोला, उन्हें सुटते ही वाइफ के उत्ते चप्पल मारी, तो वाइफ ने पूछा की गल है, मतलब क्यों तुम ऐसे कर रहे हो, कहती मेरे बच्चे को पुत्ते ने बढ़िया, तो मेरी वाइफ ने कहा कि उन्हें अदा बढ़िया है कि साड़ी जिम्मेवारी खोड़ी, तुम अपना बच्चा आप सामने रखो, कि साढ़े कोई प्रूफ नहीं है, मतलब हरासमेंट करी जा रही है, गाली गलौज कीती, बाद में पत्थर उठाते मारने की कोशिश की। सेवा करते बस सर, 3 कुत्ते हैं, नहीं पालतू निश्चय हो गए, उस तो बाद आप 14 तारीख को थाने फेरे मार रहे हैं कि अपनी कोई सुनवाई नहीं हो रही है, तो आज आप रिटर्न कंप्लेंट दी है, देखो हम की एक्शन लेंदा है प्रशासन। हाँ बिल्कुल है, साढ़े तो सारी हुए आप कैमरे लवाए हुए हैं, तो सारी फुटेज है साढ़े को, वो चप्पल मार दो, चप्पल मारी है, पूरा प्रूफ है साढ़े को, कार्रवाई चाहते हो जो कानूनी बनती है।